हेलो जी, सत श्री अकाल जी। सारियां नूं स्वागत है तुहाडा तुहाडे अपने चैनल मुंडी फैमिली ब्लॉग्स ते। उम्मीद करते हैं तुसी सारे वधिया होवोगे, ठीक ठाक होवोगे। तो इस उम्मीद के नाल आपां अज दा जिहड़ा ब्लॉग आ तुहाडे नाल शेयर करन लगे हां। तो तरीक सीगी 30 तरीक दे, इह दुपहर दा टाइम सीगा। तो दिन नहीं हुण मैनूं याद वी की सीगा, उस दिन याद नहीं गा क्योंकि इह 2 दिन पुराना ब्लॉग आ जदों अज मैं एडिटिंग करदी हां। तो अपने ब्लॉग तुहानूं पता है भी है ना लेट चल रहे ने, उहदी वजह यही आ भी अपने जिहड़े हो गया नैटवर्क इशू हो गया है ना, उहदे करके नैट नहीं सी चलता, वाईफाई दे विच कुछ हो गया सी तां करके है ना, भी मतलब टैक्नीकल कोई प्रॉब्लम आ गई सी उहदे करके ब्लॉग तुहाडे तक नहीं पहुँचे हैगे। तो उहदे लई सॉरी, ब्लॉग लेट चल रहे ने। प्लीज़ ब्लॉग नूं इंजॉय करियो, फुल वॉच करियो। तो चैनल पर पहली बार आया तो प्लीज़ चैनल को बैल के नाल सबसक्राइब कर लियो एंड वीडियो लाइक एंड शेयर जरूर कर दियो, ठीक है जी। प्लीज़ फुल वॉच करिया करो ब्लॉग में, एक अपना प्यारा जहा कमेंट्स करके जरूर दस्या करो भी तुहानू वीडियो किदां दी लगी। तो टाइम सीगा ते दुपहर का मैं तुहानू दसदी सी, यानी कि 12:30 बजे हुए सी। पहला जिहड़ा ब्लॉग जित्थों आपां एंड कीता सी उत्थों शुरू कर लिया क्योंकि ब्लॉग फिर लंबा हो जाणा सीगा अपना, ज़्यादा वड्डी वीडियो फिर अपलोड करनी बहुत मुश्किल हो जाती है। तो इत्थे मैं पट्ठे पाते सीगे, तो फिर उस तो बाद हुण लगी सीगी झाड़ू लाउण। तो इत्थे हुण झाड़ू लाउण लगी सीगी, तो तुहानू पता भी है ना जहर दे डैडी बीमार चलते है ना, उहदे करके थोड़ा जिहा भी मतलब बीमार हुण तां ठीक ने, जदों इह वीडियो बनी सी उदों बीमार सीगे। तो उस दिन बहुत ज़्यादा बुखार हो गया सी, इन्हां तों कोई काम ही नहीं होया हैगा, मतलब हुण भी हैगी आ वीकनैस हैगी आ, हाले यह नहीं कह सकते भी आप पूरे ठीक है। एक तो कोल्ड होया आ है ना, तुहानू पता मौसम जिहड़ा चेंज हुंदा उह सारिआं नूं इक वारी हुंदा ही हुंदा आ, इह आउंदी जांदी मतलब ये थोड़ा जिहा कोल्ड तो हुंदा ही हुंदा सारिआं नूं, ही हो जांदा तकरीबन ये, तो इन्हां नूं भी हो गया है ना। तो इत्थे हुण मैं लगी हुई सीगी झाड़ू लाउण, तो इन्नियां ज्यादा पुंछां मारदियां सी, गर्मी इन्नी ज्यादा गर्मी सी ना, मैं पक्खे छड्ड के फिर मैं इत्थे पट्ठे पुट्ठे पाए, इन्हां नूं इन्नी ज्यादा गर्मी लगदी सीगी। तो एक बरीक मक्खी बहुत हुई पई आ पशुआं दे विच है ना, तो मैं तो अज कोई वह नहीं दवाई दवूई नहीं छिड़की, नहीं ये तो बहुत छिड़क देंदे हुंदे आ दवाई दवूई, फिर मक्खियां भज जांदियां ने। तो फिर झाड़ू इन्हों का देख लो, ना मैं सवेरे भी ला के गई, तो हूँ देख लो 12:30 फिर झाड़ू लगन वाला करता, इन्ना ज़्यादा इन्हों आदत है ना गोहा बढ़न की, को करनगियां बाद च बढ़ पहला देनगियां, इन्नी भैड़ी आदत है इन्हों की। मैं इन्हों बहुत कहती सी, मैं तुम बंदे बन जाओ, मैनू इन्ना काम करना बहुत औखा है, पर यह कितों सुन दिया, इन्होंने बेचारिया ने कितों सुनना, इन्हों का एक ही काम आ बस खाना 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 खाने मंगी जाना इन्होंने। तो बहुत ज़्यादा औखा हो जाता जो अपने घर का मैंबर जिहड़ा खास कर काम जिहदे सिर ते होवे ना वह बीमार हो जाए, फिर बहुत ज़्यादा औखा हो जाता है। तो मैनू तो अज का दिन जदों वीडियो बन रही सी ना, वह दिन तो मैं बहुत औखा कढ़िया, एक तो मेरा आपदा काम उपरों त्यौहार है ना भी सारा मतलब काम करना, दिवाली का किन्ना काम जिहड़ा रहिंदा सीगा है ना, भी आए हुंदा भी दिवाली वाले दिन फ्री रहांगे आप, आ भी कर लिया आ भी कर लिया, एक दिवाली है ना पता नहीं लगता सीगा भी कदों आ बई किहड़े दिन दिवाली मनाउणी है, 1 तरीक नूं मनाउणी है जां 30 तरीक नूं, दोए दिन दा आपां ने है ना मतलब हिसाब ला के रखिया भी जे लोग 31 नूं मनाउणगे तां आपां 31 नूं ही मना लांगे, सारी तैयारी करके प्रॉपर तैयारी रखी 31 नूं, 30 नूं शाम नूं मैं सारा काम, 30 तरीक दा ही इही ब्लॉग आ, मैं 30 तरीक नूं सारा काम कर लिया सी कंप्लीट भी आपां 31 तरीक नूं दिवाली मनावांगे। तो फिर हौली हौली ज्यों ज्यों दिन चढ़दा गया 31 तरीक दा, फिर पता लग गया भी अज नहीं भाई दिवाली मनाउणी गी कल मनाउणी है। तो चलो जी शुक्र करो भी मतलब पता तो लग्या दिवाली कदों, इस बार तो दिवाली ने भी गाह पा रखिया है ना, तो उपरों मेरा आपका इन्ना क मूड अपसैट सीगा भी तुहाडे तक ब्लॉग नहीं आ रहे है ना। तो एक मैं काम के बिजी, तो कपड़िया का ढेर सीगा बैडशीटा मैं ला लिया सी, तो बाकी पर्दे पुर्दे तुहानू पता आपां पहलां धो ले सारे, तो यह मेन अपने जिहड़े बैड आ है ना बस 2-3 उन्हां दीआं बैडशीटां सीगीआं, तो नाल दी नाल मैं मशीन लाती, तो उस तो बाद मैं सोचा भी आपां छत की भी जिहड़ी सफाई कर दिंदे आ यही रह गया सी बस लास्ट जिहड़ा मतलब दिवाली की क्लीनिंग, तो बाकी सारा घर साफ हो गया सीगा, तो छत्तां ते झाड़ू लाउण वाला ही रह गया सीगा। झाड़ू देखण नूं तां इत्थे कुछ नहीं हैगा, बस साफ ही सीगा थोड़ा जिहा मतलब निकलिया सीगा जिहड़ा कूड़ा, इन्ना ज़्यादा है नहीं सीगा, मैनूं लगदा वी जिहड़े मीह पै मीहां ने साफ करता, तो कुछ भी नहीं सीगा बस थोड़ा वाला ही सीगा जिहड़ा है ना, वह भी इत्थे थोड़े जिहे कबूतर रहिंदे आ करके खेतां दे है ना, वह आउंदा कबूतर आ के बैठ जांदे आ, उहनां दे थोड़ी जिहियां बिठां जिहियां सीगियां, बाकी साफ सीगा उहनां थों अपना डेली इत्थे कपड़े धोण करके साफ भी हो जांदा आ। तो चलो आपां झाड़ू ला भी दित्ता, तो मैं मेरे ना जहर लग्या होया पंगे लैन, फिर मैं इनू क्या भी चल तू वीडियो बना दे, मैं लाउनी है झाड़ू नाल नाल, ये भी मेरे न्याणा काम करवाउंदा रहा पूरा दिन, इन्हें भी जवाक ने सारा काम मेरे नाल नाल करवाया, शाम नू जाके फिर कितने नहाता, इहदी भी बस हो गई सी रात नू, तां इनू भी ऐ लग्या बस भी हुण पै के पासा लैण नू नहीं, थक गया सारा दिन काम कर करके,
ਅਤੇ ਬਸ ਇੰਨੀ ਕੁ ਥੋੜ੍ਹੀ ਜਿਹੀ ਆਹ ਮਿੱਟੀ ਜਿਹੀ ਸੀਗੀ ਜਿਹੜੀ ਛੱਤ 'ਤੇ, ਹੋਰ ਤਾਂ ਕੁਛ ਨਹੀਂ ਸੀਗਾ। ਮੈਂ ਕਿਹਾ ਚਲੋ ਹੈ ਨਾ, ਜਿਵੇਂ ਕਹਿੰਦੇ ਇੱਕ ਸ਼ਗਨ ਜਿਹਾ ਹੀ ਹੁੰਦਾ ਨਾ, ਵੀ ਆਪਾਂ ਇਹ ਵੀ ਸਾਫ਼ ਕਰ ਦਿੰਦੇ ਹਾਂ। ਜਦੋਂ ਸਾਰਾ ਘਰ ਸਾਫ਼ ਕੀਤਾ ਤਾਂ ਫਿਰ ਇਹ ਵੀ ਕਾਹਨੂੰ ਛੱਡਣਾ ਸੀਗਾ, ਇਹ ਵੀ ਕਰਤਾ ਆਪਾਂ ਨੇ। ਅਤੇ ਮੈਂ ਲੱਗੀ ਪਈ ਸੀਗੀ ਝਾੜੂ ਲਾਉਣ, ਅਤੇ ਜਿਹਾਰ ਨੂੰ ਬਿਠਾਇਆ ਹੋਇਆ ਸੀ ਕੈਮਰਾਮੈਨ, ਮੈਂ ਕਿਹਾ ਹੁਣ ਤੂੰ ਬਣ ਕੇ ਰਹਿ ਮੇਰੇ ਨਾਲ ਕੈਮਰਾਮੈਨ। ਅਤੇ ਇੱਥੇ ਨਾਲ ਦੀ ਨਾਲ ਤੁਹਾਨੂੰ ਖੇਤਾਂ ਦਾ ਵਿਊ ਵੀ ਦਿਖਾ ਦਿੰਦੇ ਹਾਂ। ਅਤੇ ਖੇਤਾਂ ਦੇ ਵਿੱਚ ਪਰਾਲੀ ਇਕੱਠੀ ਆਪਣੇ ਕਰਨ ਵਾਲੀ ਸੀਗੀ, ਹੁਣ ਹੋ ਗਈ ਹੈ ਜਾਣੀ ਕਿ। ਅਤੇ ਪਹਿਲਾਂ ਜਦੋਂ ਵੀਡੀਓ ਬਣੀ ਉਦੋਂ ਕਰਨ ਵਾਲੀ ਰਹਿੰਦੀ ਸੀ, ਅਤੇ ਲਾਗੇ ਖੇਤ ਦੇ ਵਿੱਚ ਕਰਤੀ ਸੀਗੀ, ਅਤੇ ਇੱਧਰ ਆਪਣੇ ਪੱਠੇ। ਵਧੀਆ ਲੱਗਦਾ ਖੇਤਾਂ ਦਾ ਵਿਊ ਹੈ ਨਾ, ਪਰ ਖੇਤਾਂ ਦੇ ਵਿੱਚ ਇੰਨੀ ਜ਼ਿਆਦਾ ਕੰਡ ਕਰਦਾ। ਇਸ ਵਾਰ ਝੋਨੇ ਦੇ ਵਿੱਚੋਂ ਵੀ ਇੱਦਾਂ ਕੰਡ ਕਰਦਾ ਉੱਡਦਾ ਜਿੱਦਾਂ ਕਣਕ ਵੇਲੇ ਉੱਡਦਾ ਹੁੰਦਾ ਆ, ਬਾਹਲੀ ਜ਼ਿਆਦਾ ਕੰਡ ਆ। ਪਤਾ ਨਹੀਂ ਤਾਂ ਸਮਝ ਨਹੀਂ ਲੱਗਦੀ ਵੀ ਹਾਲੇ ਉੰਨੀ ਗਰਮੀ ਨਹੀਂ, ਤਰੇਲ ਤਰੂਲ ਪਤਾ ਨਹੀਂ ਘੱਟ ਪੈਂਦੀ ਆ, ਪਤਾ ਨਹੀਂ ਕੀ, ਇੰਨੀ ਜ਼ਿਆਦਾ ਕੰਡ ਉੱਡਦੀ ਆ ਵੀ ਜਿੱਦਾਂ ਹੈ ਨਾ ਉਹ ਕਣਕ ਦੇ ਵਿੱਚ ਉੱਡਦੀ ਹੁੰਦੀ ਆ, ਜਦੋਂ ਕਣਕਾਂ ਵੜਦੇ ਆ ਤੂੜੀਆਂ ਬਣਦੀਆਂ ਉੱਦਾਂ ਉੱਡਦੀ ਆ ਧੂੜਾ, ਬਹੁਤ ਜ਼ਿਆਦਾ ਆ। ਜਿੰਨੀਆਂ ਮਰਜ਼ੀ ਸਫਾਈਆਂ ਕਰੀ ਜਾਓ, ਮਤਲਬ ਖੇਤਾਂ ਦੇ ਵਿੱਚ ਜਿਹੜਾ ਘਰ ਆ ਨਾ ਉਹਨੂੰ ਸਾਫ਼ ਕਰਨਾ, ਵੀ ਜੇ ਤੁਸੀਂ ਕਹੋ ਵੀ ਡਨ ਹੋ ਜਾਊ, ਡਨ ਨਹੀਂ ਹੁੰਦਾ ਹੈਗਾ, ਵੀ ਰੋਜ਼ ਡਸਟ ਉੱਨੀ ਆਉਣੀ ਆ। ਅਤੇ ਲਓ ਜੀ, ਇੱਥੇ ਆਪਣੇ ਕੱਪੜੇ ਵੀ ਧੋਤੇ ਗਏ ਸੀਗੇ, ਅਤੇ ਝਾੜੂ ਸਾਰੇ ਕਿਤੇ ਲੱਗ ਗਿਆ ਛੱਤ 'ਤੇ, ਅਤੇ ਹੁਣ ਮੈਂ ਲੱਗੀ ਸੀਗੀ ਇੱਥੇ ਮਸ਼ੀਨ 'ਚੋਂ ਕੱਪੜੇ ਕੱਢਣ। ਮੈਂ ਕਿਹਾ ਨਾਲ ਦੀ ਨਾਲ ਫਟਾਫਟ ਕੱਪੜੇ ਵੀ ਕੱਢਦੀ, ਟਾਈਮ ਸ਼ਾਇਦ ਇੱਥੇ 2 ਵਜੇ ਸੀ, ਸ਼ਾਇਦ 1 ਵਜੇ ਹੋਇਆ ਸੀਗਾ, 1 ਵਜੇ ਦਾ ਟਾਈਮ ਸੀਗਾ, ਕਿਉਂਕਿ ਪੱਠੇ ਪਾਉਣ ਤੋਂ ਬਾਅਦ ਮੈਂ ਸਿੱਧਾ ਉੱਪਰੇ ਆਈ, ਉੱਪਰੀ ਆ ਗਈ ਸੀਗੀ, ਹੋਰ ਮੈਂ ਕੋਈ ਕੰਮ ਨਹੀਂ ਸੀ ਕੀਤਾ। ਮੈਂ ਕਿਹਾ ਚਲੋ ਫਟਾਫਟ ਕੱਪੜੇ ਧੋ ਦਈਏ। ਅਤੇ ਲਓ ਜੀ, ਹੁਣ ਆਪਾਂ ਨੇ ਇੱਕ ਗੇੜਾ ਕੱਢ ਲਿਆ, ਅਤੇ ਹੁਣ ਦੂਜੇ ਗੇੜੇ ਦੇ ਕੱਢਣ ਲੱਗੇ ਹੋਏ ਹਾਂ। ਅਤੇ ਕੱਪੜੇ ਹੋਏ ਹੈਗੇ ਤਾਂ ਥੋੜ੍ਹੇ ਸੀਗੇ, ਬਸ ਐਂ ਦਾ ਖਲਾਰਾ ਜਿਹਾ ਲੱਗਦਾ ਸੀਗਾ ਵੀ ਬਹੁਤ ਜ਼ਿਆਦਾ ਕੱਪੜੇ ਆ, ਬਸ ਮਤਲਬ ਇਹ ਤਾਂ ਰੋਜ਼ ਵਾਲੇ ਹੀ ਹੁੰਦੇ ਨੇ, ਅਤੇ ਆਹ ਬੈੱਡ ਸ਼ੀਟਾਂ ਹੀ ਸੀਗੀਆਂ ਜਿਹੜੀਆਂ। ਮੈਂ ਕਿਹਾ ਚਲੋ ਹੁਣ ਆਪਾਂ ਚੇਂਜ ਕਰ ਦਿੰਦੇ ਹਾਂ ਦੀਵਾਲੀ ਕਰਕੇ, ਹੈ ਨਾ। ਵੈਸੇ ਵੀ ਜਦੋਂ ਆਪਾਂ ਪਹਿਲਾਂ ਸਫਾਈ ਕੀਤੀ ਸੀਗੀ ਉਦੋਂ ਵੀ ਧੋਤੀਆਂ ਸੀਗੀਆਂ, ਅਤੇ ਹੁਣ ਫਿਰ ਦੁਬਾਰਾ ਮੇਰੇ ਖਿਆਲ ਜਦ 'ਤੇ ਤਾਂ 2 ਵਾਰ ਧੋਤੀਆਂ ਗਈਆਂ ਜਦੀ ਸਫਾਈ ਕਰੀ ਆ, ਕਿਉਂਕਿ ਹਾਂ ਹਫ਼ਤੇ ਬਾਅਦ ਤਾਂ ਚਾਦਰ ਧੋਣ ਵਾਲੀ ਹੋਈ ਜਾਂਦੀ ਆ। ਤੀਜੇ ਚੌਥੇ ਦਿਨ ਤਾਂ ਜਿੱਥੋਂ ਆਪਾਂ ਡੇਲੀ ਬੈਠਣਾ ਹੈ ਜਿਹੜੇ ਬੈੱਡ 'ਤੇ ਨਾ, ਉਹ ਤਾਂ ਤੀਜੇ ਚੌਥੇ ਦਿਨ ਮਗਰੋਂ ਹੋਈ ਜਾਂਦੀ ਆ ਬੱਚਿਆਂ ਦੇ ਕਰਕੇ, ਹੈ ਨਾ। ਅਤੇ ਫਿਰ ਹੁਣ ਅੱਜ ਦਿਵਾਲੀ ਦੇ ਕਰਕੇ ਮੈਂ ਲਾ ਲਿਆ ਜੀ। ਮੈਂ ਕਿਹਾ ਸੀਗੀਆਂ ਤਾਂ ਸਾਫ਼ ਹੀ, ਬਿਲਕੁਲ ਕੁਛ ਵੀ ਨਹੀਂ ਸੀਗੀਆਂ ਗੰਦੀਆਂ ਗੁੰਦੀਆਂ, ਤਾਂ ਫਿਰ ਮੈਂ ਚਲੋ ਵੀ ਧੋ ਹੀ ਦਿੰਦੇ ਹਾਂ, ਹੈ ਨਾ। ਅਤੇ ਬਸ ਜੀ, ਆਪਣੇ ਥੋੜ੍ਹੇ ਜਿਹੇ ਕੱਪੜੇ ਰਹਿ ਗਏ, ਅਤੇ ਉਸ ਤੋਂ ਬਾਅਦ ਆਪਾਂ ਇਹ ਵੀ ਸਾਰਾ ਕਮਰਾ ਰੂਮ ਜਿਹੜਾ ਧੋ ਦੇਣਾ ਆ। ਇਹ ਰਹਿੰਦਾ ਸੀਗਾ ਇੱਥੇ ਜਦੋਂ ਸਫਾਈ ਕੀਤੀ ਨਾ, ਉਦੋਂ ਇਹ ਧੋਤਾ ਨਹੀਂ ਸੀਗਾ, ਅਤੇ ਮੈਂ ਬਿਮਾਰ ਹੋ ਗਈ ਸੀਗੀ ਇੱਥੇ ਸਫਾਈ ਕਰਕੇ, ਜਦੋਂ ਉਦੋਂ ਮੈਨੂੰ ਹੋ ਗਿਆ ਸੀ, ਬੁਖਾਰ ਹੋ ਗਿਆ ਸੀ, ਫਿਰ ਇਹ ਧੋਣਾ ਰਹਿ ਗਿਆ ਸੀ, ਬਾਕੀ ਸਾਰੀ ਡੀਪ ਕਲੀਨਿੰਗ ਇਹਦੀ ਹੋ ਗਈ ਸੀਗੀ। ਅੱਜ ਹੁਣ ਮੈਂ ਸੋਚਿਆ ਵੀ ਚਲੋ ਦਿਵਾਲੀ ਤੋਂ ਪਹਿਲਾਂ ਇਹਨੂੰ ਵੀ ਧੋਏ ਲਈਏ, ਵੀ ਹਾਲੇ ਦਿਵਾਲੀ 'ਚ ਹੈਗੇ ਆ 2 ਦਿਨ। ਵਧੀਆ ਦਿਵਾਲੀ ਲੇਟ ਹੁੰਦੀ ਗਈ, ਲੇਟ ਹੁੰਦੀ ਗਈ, ਵੀ ਜਿਹੜੇ ਆਪਣੇ ਕੰਮ ਪੈਂਡਿੰਗ ਸੀਗੇ ਨਾ ਉਹ ਸਾਰੇ ਖਤਮ ਹੋ ਗਏ, ਵੀ ਇੰਨਾ ਕੁ ਤਾਂ ਹੋਇਆ ਵੀ ਦਿਵਾਲੀ ਨੇ ਐਤਕੀ ਸਾਰੇ ਕੰਮ ਕਰਵਾ ਤੇ ਆਪਣੇ, ਹੈ ਨਾ। ਵੀ ਇਹ ਨਹੀਂ ਹੈਗਾ ਵੀ ਆਪਾਂ ਨੂੰ ਕੋਈ ਕੰਮ ਆਪਣੇ ਹੈ ਨਾ ਲੱਗਦਾ ਹੋਊਗਾ ਵੀ ਰਹਿ ਗਿਆ, ਵੀ ਸਾਰੇ ਧੋਆ ਧਵਾਈ ਸਭ ਖਤਮ ਹੋ ਗਈ ਹੈ। ਅਤੇ ਲਓ ਜੀ, ਹੁਣ ਆਪਾਂ ਬੈੱਡ ਸ਼ੀਟਾਂ ਵੀ ਕੱਢਤੀਆਂ। ਵੈਸੇ ਕੰਮ ਜਿਉਂਦੀ ਜਾਨ ਨੂੰ ਕੰਮ ਕਦੇ ਨਹੀਂ ਮੁੱਕਦੇ, ਜਦੋਂ ਤੱਕ ਆਪਣੇ ਹੈ ਨਾ ਸਾਹ ਚੱਲਦੇ ਉਦੋਂ ਤੱਕ ਕੰਮ ਚੱਲਦੇ ਹੀ ਰਹਿਣੇ ਆ। ਅਤੇ ਇਹ ਨਹੀਂ ਹੈਗਾ ਵੀ ਹੁਣ ਦਿਵਾਲੀ ਖਤਮ ਹੋ ਜੂਗੀ ਅਤੇ ਮੈਂ ਮਤਲਬ ਆਪਣੇ ਕੰਮ ਖਤਮ ਹੋ ਜਾਣਗੇ, ਕੰਮ ਫਿਰ ਵੀ ਚੱਲੀ ਜਾਣੇ ਆ। ਬਸ ਇੱਕ ਹੈ ਨਾ ਬਹਾਨਾ ਹੁੰਦਾ ਹੈ, ਤਿਉਹਾਰ ਦੇ ਬਹਾਨੇ ਵੀ ਚਲੋ ਸਾਰੇ ਕੱਪੜੇ ਲੜੇ ਧੋਤੇ ਜਾਂਦੇ ਆ, ਧੋਦੇ ਤਾਂ ਆਪਾਂ ਵੈਸੇ ਵੀ ਰਹਿੰਦੇ ਹੀ ਆ, ਹੈ ਨਾ। ਅਤੇ ਬਸ ਇੱਕ ਵਹਿਮ ਆ, ਹੈ ਨਾ, ਇੱਕ ਆਦਤ ਆ, ਉਹ ਪੂਰਾ ਕਰ ਲਈਦਾ ਆ। ਬਾਕੀ ਹੋਰ ਲੇਡੀਜ਼ ਨੇ ਕਰਨਾ ਵੀ ਕੀ ਹੁੰਦਾ। ਲਓ ਜੀ, ਹੁਣ ਆਪਾਂ ਸਾਰੇ ਕੱਪੜੇ ਧੋਤੇ, ਧੋ ਕੇ ਹਾਲੇ ਮੈਂ ਸੁੱਕਣੇ ਨਹੀਂ ਪਾਏ, ਮੈਂ ਸਾਈਡ 'ਤੇ ਰੱਖਤੇ। ਮੈਂ ਪਹਿਲਾਂ ਸਾਰਾ ਫਰਸ਼ ਧੋ ਦਵਾਂ, ਵੀ ਜਿਹੜੇ ਪਾਣੀ ਨਾਲ ਆਪਾਂ ਨੇ ਕੱਪੜੇ ਘਚੋਲੇ ਸੀਗੇ ਉਸੇ ਪਾਣੀ ਨਾਲ ਹੁਣ ਮੈਂ ਫਰਸ਼ ਧੋ ਦੇਣਾ ਆ। ਲੰਬਾ ਸਾਰਾ ਲੈ ਲਿਆ ਝਾੜੂ, ਪਹਿਲਾਂ ਝਾੜੂ ਨਾਲ ਧੋ ਲਾਂਗੇ, ਪਾਣੀ ਡੋਲ ਡੋਲ ਕੇ ਸਾਰਾ ਸਾਫ਼ ਹੋ ਜੂਗਾ ਚੰਗੀ ਤਰ੍ਹਾਂ। ਲਾਉਣ ਨੂੰ ਮੈਂ ਪੋਚਾ ਵੀ ਲਾ ਸਕਦੀ ਸੀ, ਬਟ ਫਿਰ ਮੈਂ ਕਿਹਾ ਵੀ ਚਲੋ ਸੁੱਕੇ ਜਾਣਾ ਹੈ, ਤਾਂ ਨਾਲੇ ਧੁੱਪ ਆਉਂਦੀ ਆ ਅਤੇ ਨਾਲੇ ਹਵਾ ਚੱਲਦੀ ਸੀਗੀ, ਨਾਲੇ ਵੈਪਰ ਫੇਰ ਦਾਂਗੇ, ਇਹ ਤਾਂ ਮਿੰਟ 'ਚ ਸੁੱਕ ਜਾਂਦਾ। ਇੱਥੇ ਕਿਹੜਾ ਦੁਬਾਰਾ ਕਿਸੇ ਨੇ ਆਉਣਾ ਹੈ, ਜਿਹੜਾ ਤਿਲਕਣ ਦਾ ਡਰ ਰਿਹਾ ਵੇ, ਥੱਲੇ ਨਹੀਂ ਐਵੇਂ ਧੋਂਦੀ ਹੈਗੀ ਕਿਤੋਂ ਵੀ ਅੰਦਰੋਂ, ਥੱਲੇ ਤਾਂ ਮੈਂ ਪੋਚਾ ਹੀ ਲਾਉਂਦੀ ਹੁੰਦੀ ਹਾਂ, ਡਰ ਲੱਗਦਾ ਹੈ ਵੀ ਕੋਈ ਤਿਲਕ ਜੂਗਾ, ਹੈ ਨਾ। ਵੈਸੇ ਤਾਂ ਹੈ ਨਹੀਂ ਗਾ ਇੰਨਾ ਤਿਲਕਣਾ, ਆਪਣਾ ਜਿਹੜਾ ਪੱਥਰ ਲੱਗਿਆ ਹੋਇਆ ਇੰਨਾ ਨਹੀਂ ਤਿਲਕਦਾ ਹੈਗਾ, ਪਰ ਫਿਰ ਵੀ ਇੱਕ ਬਸ ਆਦਤ ਬਣੀ ਹੋਈ ਆ ਵੀ ਆਪਾਂ ਨੇ ਪੋਚਾ ਹੀ ਲਾਉਣਾ ਆ, ਹੈ ਨਾ। ਨਾਲੇ ਧੋਣ 'ਤੇ ਇੰਨਾ ਜ਼ਿਆਦਾ ਜੇ ਮਤਲਬ ਧੋਵਾਂਗੇ, ਨਾਲੇ ਤਾਂ ਪਾਣੀ ਦੀ ਬਰਬਾਦੀ, ਅਤੇ ਨਾਲੇ ਦੂਜਾ ਉੱਪਰੋਂ ਹੈ ਨਾ, ਫਿਰ ਪਹਿਲਾਂ ਝਾੜੂ ਨਾਲ ਧੋਵੋ ਅਤੇ ਫਿਰ ਉੱਪਰ ਵੈਪਰ ਫੇਰੋ। ਇਹਦੇ ਨਾਲ ਤਾਂ ਬਿਹਤਰ ਆ ਵੀ ਆਪਾਂ ਪੋਚਾ ਹੀ ਲਾ ਲਓ, ਨਾਲੇ ਪਾਣੀ ਦੀ ਬੱਚਤ ਹੋ ਜਾਂਦੀ ਆ ਅਤੇ ਨਾਲੇ ਇੰਨਾ ਟਾਈਮ ਨਹੀਂ ਲੱਗਦਾ ਹੈਗਾ, ਟਾਈਮ ਦੀ ਬੱਚਤ ਹੋ ਜਾਂਦੀ ਆ। ਅਤੇ ਲਓ ਜੀ, ਬਸ ਇੰਨਾ ਕੁ ਆਪਾਂ ਨੇ ਧੋ ਲਿਆ, ਸਾਰਾ ਨਹੀਂ ਧੋਤਾ ਮੈਂ, ਉਨਾ ਕੁ ਉਹ ਕੋਰਨਰ ਵੀ ਰਹਿ ਗਿਆ। ਉਦੋਂ ਜਦੋਂ ਧੋਂਦੀ ਸੀਗੀ ਉਦੋਂ ਤਾਂ ਧਿਆਨ ਨਹੀਂ ਦਿੱਤਾ ਵੀ ਉਹ ਕੋਰਨਰ ਵੀ ਆਪਣਾ ਹੀ ਆ, ਵੀ ਉਹ ਉਨਾ ਕੁ ਧੋਦਾ, ਬਸ ਇੱਥੇ ਕੁ ਪਾਣੀ ਡੋਲ ਕੇ ਇੰਨਾ ਕੁ ਧੋਤਾ, ਉੱਧਰ ਧੋਤਾ ਹੀ ਨਹੀਂ ਹੈਗਾ, ਇੰਨਾ ਧਿਆਨ ਨਹੀਂ ਦਿੱਤਾ। ਚਲੋ ਰੱਬ ਮੀਂਹ ਪਾ ਕੇ ਸਾਰੇ ਕੋਠੇ ਆਪ ਹੀ ਧੋ ਦਿੰਦਾ ਹੁੰਦਾ, ਹੈ ਨਾ, ਸਾਰੀਆਂ ਛੱਤਾਂ ਧੋ ਦਿੰਦਾ ਆ। ਵੈਸੇ ਵੀ ਸਾਫ਼ ਹੁੰਦੀਆਂ ਆ, ਹੈ ਨਾ। ਮੇਰੇ ਖਿਆਲ ਪਿਛਲੇ ਸਾਲ
ਅਤੇ ਹੁਣ ਤਾਂ ਸਾਫ਼ ਰਹਿੰਦੀਆਂ ਸਾਡੀਆਂ ਛੱਤਾਂ ਬਿਲਕੁਲ ਸਾਫ਼ ਰਹਿੰਦੀਆਂ ਨੇ। ਬਿੱਲੀ ਨੇ ਗੰਦ ਜਿਹਾ ਪਾਤਾ ਸੀ, ਫਿਰ ਅਸੀਂ ਬਿੱਲੀ ਘੂਰ ਕੇ ਭਜਾਈ ਆ, ਹੁਣ ਇਸ ਵਾਰ ਵੀ ਆਉਣ ਲੱਗ ਗਈ ਸੀਗੀ, ਥੱਲੇ ਆ ਗਈ। ਇੱਕ ਦਿਨ ਵਿਹੜੇ ਦੇ ਵਿੱਚ ਗੰਦ ਪਾ ਗਈ, ਹੁਣ ਅਸੀਂ ਘੂਰ ਕੇ ਭਜਾਈ ਆ ਉਹ। ਮੈਂ ਆਪਦਾ ਖੇਤਾਂ ਖੁੱਤਾਂ 'ਚ ਰਹਿ ਲਿਆ, ਆਪਣੇ ਜਿੱਦਣ ਕੰਬਾਈਨ ਚੱਲਦੀ ਸੀਗੀ ਉੱਦਣ ਝੋਨੇ 'ਚੋਂ ਨਿਕਲੀ, ਯਾਰ ਕਹਿੰਦਾ ਇਹਦੇ ਬੱਚੇ ਹੋਣਗੇ। ਮੈਂ ਕਿਹਾ ਇਕੱਲਾ ਹੀ ਆ, ਇੱਥੇ ਬਿੱਲਾ ਕੁਛ ਨਹੀਂ ਹੈਗਾ, ਇਹਦਾ ਬੱਚਾ ਨਾ ਕੱਚਾ। ਅਤੇ ਲਓ ਜੀ ਹੁਣ ਆਪਾਂ ਜਿਹੜਾ ਬਚਦਾ ਪਾਣੀ ਉਹਦੇ ਨਾਲ ਟੱਬ ਆ ਮਸ਼ੀਨ ਵੀ ਧੋ ਦਈਏ। ਇਹ ਟੱਬ ਪਲਾਸਟਿਕ ਦੇ ਹੋਣ ਕਰਕੇ ਹੈ ਨਾ, ਇਹਨਾਂ ਦੀ ਸੰਭਾਲ ਬਹੁਤ ਕਰਨੀ ਪੈਂਦੀ ਆ। ਬਈ ਇਹ ਨਹੀਂ ਹੈਗਾ ਵੀ ਆਪਾਂ ਇਹਨਾਂ ਨੂੰ, ਇੱਕ ਤਾਂ ਦਾਗ ਪੈ ਜਾਂਦੇ ਆ ਜੇ ਆਪਾਂ ਰੋਜ਼ ਨਹੀਂ ਧੋਂਦੇ ਹੈਗੇ ਨਾ, ਜਦੋਂ ਆਪਾਂ ਯੂਜ਼ ਕਰੀਏ ਉਸ ਤੋਂ ਬਾਅਦ ਇਹਨਾਂ ਨੂੰ ਧੋਣੇ ਪੈਂਦੇ। ਫਿਰ ਦੇਖ ਲਓ ਇਹ ਜਿਹੜਾ ਆਹ ਬਲਿਊ ਕਲਰ ਦਾ ਟੱਬ ਆ ਨਾ, ਇਹਨੂੰ ਤਾਂ ਪਤਾ ਨਹੀਂ ਕਿੰਨੇ ਕੁ ਸਾਲ ਹੋ ਗਏ, ਜਾਣੀ ਕਿ ਇਹ ਜਹਾਜ਼ ਆਪਣਾ ਛੋਟਾ ਜਿਹਾ ਸੀਗਾ ਉਦੋਂ ਦਾ ਆ। ਅਤੇ ਆਹ ਜਿਹੜਾ ਲਾਲ ਆ ਇਹ ਵੀ ਮੈਨੂੰ ਲੱਗਦਾ ਇਹਦੇ ਨਾਲੋਂ ਨੀਲੇ ਨਾਲੋਂ 2 ਸਾਲ ਬਾਅਦ ਹੀ ਆ ਗਿਆ ਹੁਣ। ਦੇਖ ਲਓ ਇਹ ਸੰਭਾਲ ਦੇ ਕਰਕੇ ਬਚੇ ਹੋਏ ਆ। ਇੱਕ ਤਾਂ ਚਲੋ ਹੈ ਨਾ ਆਪਣੇ ਤਾਂ ਇਹ ਆ ਵੀ ਧੁੱਪ 'ਚ ਨਹੀਂ ਹੈ ਨਾ, ਇਹਨਾਂ ਨੂੰ ਧੁੱਪ ਨਹੀਂ ਲੱਗਦੀ ਬਿਲਕੁਲ ਵੀ, ਤਾਂ ਚੀਜ਼ ਬਚ ਜਾਂਦੀ ਆ। ਦੂਜਾ ਥੋੜ੍ਹਾ ਜਿਹਾ ਮਤਲਬ ਦਾਗ ਵਗੈਰਾ ਤਾਂ ਨਹੀਂ ਪੈਂਦੇ, ਮੈਂ ਇਹਨਾਂ ਨੂੰ ਧੋ ਲੈਂਦੀ ਹੁੰਦੀ ਹਾਂ। ਕਦੇ ਇਹ ਵੀ ਨਹੀਂ ਹੈਗਾ ਵੀ ਮੈਂ ਕਦੇ ਕਿਸੇ ਬ੍ਰੱਸ਼ ਨਾਲ ਰਗੜੇ ਨੇ ਜਾਂ ਕਿਵੇਂ, ਕਦੇ ਨਹੀਂ ਰਗੜੇ ਗੇ, ਬਸ ਇੱਦਾਂ ਹੀ ਆ, ਬਸ ਮੈਂ ਇੱਦਾਂ ਹੀ ਹੱਥ ਫੇਰ ਦਿੰਦੀ ਹਾਂ। ਡੇਲੀ ਜਦੋਂ ਆਪਾਂ ਯੂਜ਼ ਕਰਦੇ ਹਾਂ ਬਸ ਡੇਲੀ ਧੋ ਲਓ, ਫਿਰ ਸਾਫ਼ ਰਹਿੰਦੇ ਆ ਹੈ ਨਾ। ਅਤੇ ਫਿਰ ਨਹੀਂ ਡੀਪ ਕਲੀਨਿੰਗ ਕਰਨੀ ਪੈਂਦੀ ਹੈ ਇਹਨਾਂ ਦੀ ਵੀ ਹੈ ਨਾ, ਕਿੰਨੀ ਕੁ ਅਗਲਾ ਕਿਹੜੀ ਕਿਹੜੀ ਚੀਜ਼ ਦੀ ਡੀਪ ਕਲੀਨਿੰਗ ਕਰੀ ਜਾਊਗਾ। ਅਤੇ ਲਓ ਜੀ ਹੁਣ ਫਰਸ਼ ਧੋਤਾ, ਵੈਪਰ ਵੀ ਫੇਰਤਾ ਆਪਾਂ ਨੇ, ਸਾਰਾ ਪਾਣੀ ਬਾਹਰ ਕੱਢਤਾ, ਟੱਬ ਵੀ ਧੋਤੇ, ਅਤੇ ਹੁਣ ਕੱਪੜੇ ਸੁੱਕਣੇ ਪਾ ਦਈਏ। ਅਤੇ ਕੱਪੜੇ ਹੈਗੇ ਵੀ ਸੀਗੇ ਅਤੇ ਹੈਗੇ ਵੀ ਨਹੀਂ ਸੀਗੇ, ਜਾਣੀ ਕਿ ਜਦੋਂ ਧੋਣੇ ਸੀ ਉਦੋਂ ਤਾਂ ਲੱਗਦਾ ਸੀਗਾ ਵੀ ਹਾਏ ਰੱਬਾ ਬਹੁਤ ਨੇ, ਜਦੋਂ ਮੈਂ ਮਸ਼ੀਨ 'ਚ ਪਾਏ ਉਦੋਂ ਲੱਗਿਆ ਥੋੜ੍ਹੇ ਨੇ। ਅਤੇ ਬਸ ਸਾਡਾ ਵੀ ਇਹ ਹਿਸਾਬ ਕਿਤਾਬ ਨਹੀਂ ਆਉਂਦਾ ਹੁੰਦਾ ਹੈ ਨਾ ਲੇਡੀਜ਼ ਦਾ, ਵੀ ਜੇ ਤਾਂ ਕੰਮ ਵੱਧ ਹੋਵੇ ਤਾਂ ਵੀ ਔਖੀ ਹੈ, ਜੇ ਘੱਟ ਹੋਵੇ ਤਾਂ ਵੀ ਔਖੀ। ਮੈਨੂੰ ਐਂ ਲੱਗਿਆ ਵੀ ਹਾਏ ਮੈਂ ਤਾਂ ਕੱਪੜੇ ਇੰਨੇ ਮੰਨੀ ਬੈਠੀ ਸੀਗੀ, ਕੱਪੜੇ ਥੋੜ੍ਹੇ ਹੀ ਨਿਕਲੇ। ਅਤੇ ਚਲੋ ਜੀ ਹੁਣ ਇਹਨਾਂ ਨੂੰ ਆਪਾਂ ਸੁੱਕਣੇ ਪਾ ਦਈਏ, ਸੁੱਕਣੇ ਪਾ ਕੇ ਫਿਰ ਚੱਲਦੇ ਹਾਂ ਥੱਲੇ। ਇੱਥੇ ਮੈਨੂੰ ਇੰਨੀ ਭੁੱਖ ਲੱਗੀ ਹੋਈ ਸੀਗੀ ਨਾ, ਬਸ ਐਂ ਜੀ ਕਰਦਾ ਸੀ ਵੀ ਚਾਹ ਦਾ ਗਲਾਸ ਭਰਿਆ ਹੋਇਆ ਹੋਵੇ, ਕੋਈ ਚਾਹ ਦੇ ਦੇਵੇ। ਮੈਂ ਜਿਹਾ ਨੂੰ ਕਿਹਾ, ਆਵਾਜ਼ ਵੀ ਮਾਰੀ ਸੀ ਕਿ ਮੈਂ ਪੁੱਤ ਚਾਹ ਬਣਾ ਲਾ, ਜਿਹਾ ਨੂੰ ਮੇਰੀ ਸੁਣੀ ਹੋਈ ਨਹੀਂ ਇੱਕ ਵੀ। ਮੈਂ ਕਿਹਾ ਚਾਹ ਬਣਾ, ਮੇਰੇ ਆਉਂਦੀ ਜੇ ਚਾਹ ਬਣੀ ਹੋਵੇ ਤਾਂ ਵਧੀਆ ਗੱਲ ਆ, ਪਰ ਉਹ ਪਤਾ ਨਹੀਂ ਕਿ ਫੋਨ ਦੇਖਦਾ ਸੀ, ਪਤਾ ਨਹੀਂ ਟੀ ਵੀ ਦੇਖਦਾ ਸੀ, ਮੈਨੂੰ ਸਮਝ ਹੀ ਨਹੀਂ ਲੱਗੀ, ਉਹਨੇ ਮੇਰੀ ਸੁਣੀ ਨਹੀਂ ਹੈਗੀ ਆਵਾਜ਼। ਅਤੇ ਕੱਪੜੇ ਸੁੱਕਣੇ ਪਾ ਕੇ ਜਾ ਕੇ ਮੈਂ ਚਾਹ ਬਣਾ ਕੇ ਪੀਂਦੇ ਹਾਂ ਆਪਾਂ। ਅਤੇ ਇੰਨਾ ਕੰਮ ਕਰਕੇ ਤਾਂ ਚਾਹ ਪੀਣੀ ਬਣਦੀ ਵੀ ਆ ਹੈ ਨਾ। ਬਿਮਾਰ ਬੰਦੇ ਲਈ ਜੋ ਵੀ ਖਾਣਾ ਦਾਣਾ ਹੈਗਾ ਆਪਾਂ ਵੀ ਨਾਲ ਖਾ ਲੈਂਦੇ ਹਾਂ, ਪ੍ਰੇਮ ਮੁਹੱਬਤ ਵੱਧਦਾ। ਮੈਨੂੰ ਕਹਿੰਦੇ ਕਹਿੰਦੇ ਤੇਰੇ ਲਈ ਨਹੀਂ ਹੈਗੇ, ਜਿਹਾਰ ਨੇ ਆਪਦੇ ਬ੍ਰੈਡ ਤਲ ਕੇ ਖਾਣ ਲੱਗ ਗਿਆ, ਤੇ ਮੇਰਾ ਦਿੱਤਾ ਨੀ ਉਹਨੇ, ਮੈਨੂੰ ਇੱਕ ਦਿੱਤਾ। ਦੁਖੀ ਤਾਂ ਮੈਂ ਕਰੂੰਗੀ, ਹਮਾਰੇ ਇਸ ਰਾਟ ਕੀ ਵਜ੍ਹਾ ਸੇ ਕਿਸੀ ਔਰ ਕਾ ਰਾਟ ਪੜਨੇ ਵਾਲਾ। ਕਹਾਣੀ ਚੱਲਦੀ ਸੀ ਬਾਹਰ, ਥੱਕ ਗਈ ਉਹ ਮੈਂ ਬੱਲੇ ਬੱਲੇ, ਅੱਜ ਮੈਂ ਕਿੰਨਾ ਕੰਮ ਕਰ ਲਿਆ। ਵੈਸੇ ਬੰਦਾ ਕੰਮ ਕਰਦਾ ਪਰਫੈਕਟ ਰਹਿੰਦਾ, ਅੱਜ ਮੈਂ ਪਰਫੈਕਟ ਆ, ਅੱਜ ਮੇਰਾ ਕੋਈ ਬੀਪੀ ਨਹੀਂ ਹਾਈ, ਕੋਈ ਡੌਨ ਨਹੀਂ, ਕੁਛ ਨਹੀਂ ਗਾ, ਸਾਰਾ ਵਧੀਆ। ਇੰਨੀਆਂ ਮਿਹਨਤਾਂ ਕਰੀਆਂ, ਫੂਕ ਲਾ, ਦਵਾਈ ਲੈ ਲਾ, ਦਵਾਈ ਲੈ ਲਾ, ਦਵਾਈ ਨਹੀਂ ਲਈ, ਅੱਜ ਮੌਕਾ ਆਪਾਂ ਖੁੰਝਣ ਨਹੀਂ ਦੇਣਾ। ਦਵਾਈ 2:30 ਵਜੇ ਦਵਾ ਲਿਆ, ਇੰਨਾ ਜਿੱਦੀ ਆ ਨਾ ਇਹ, ਮੇਰਾ ਕਹਿਣਾ ਨਹੀਂ ਮੰਨ। ਹਾਏ ਮੇਰੀ ਬਾਹ ਦੁਖਣ ਲੱਗ ਗਈ। ਨਾ ਇਹ ਵੱਧ ਲੈ ਆਉਂਦੇ, ਇਹ ਵੱਡਾ ਲੈ ਆਉਂਦੇ, ਤੁਹਾਨੂੰ ਪਤਾ ਵੀ ਇਹ ਤਾਂ ਅਸੀਂ ਖਾਏ ਜਾਣਾ। ਹਾਲੇ ਮੈਂ ਝਾੜੂ ਪੋਚਾ ਕਰਨਾ 2:30 ਵਜੇ, ਮੈਂ ਤਾਂ ਇਹਨਾਂ ਵਾਲੀਆਂ ਡਿਊਟੀਆਂ ਨਿਭਾਉਂਦੀ ਥੱਕ ਗਈ, ਕੱਲ੍ਹ ਮੇਰੀਆਂ ਡਿਊਟੀਆਂ ਲਾਉਂਦੇ ਸੀ ਇਹ, ਅੱਜ ਮੈਂ ਤਾਂ ਥੱਕ ਵੀ ਗਈ ਇਹਨਾਂ ਦੇ ਡਿਊਟੀ ਲਾਉਣੇ। ਹਾਲੇ ਬੈੱਡ ਸ਼ੀਟਾਂ ਵਿਛਾਉਣੀਆਂ ਨੇ ਅਤੇ ਹਾਂ, ਸਮਾਂ ਹਰੇਕ ਦਾ ਆਉਂਦਾ ਅੱਜ ਮੇਰਾ, ਅੱਜ ਫੜ ਫੜ ਤਾਂ ਇਹ ਲਾ ਦਿਓ ਧਰ ਧਰ ਕੇ, ਸੇਵਾ ਕਰੋ ਘਰ ਵਾਲੇ ਦੀ, ਘਰ ਵਾਲਾ ਬਿਮਾਰਾ, ਪੂਜਾ ਕਰੋ। ਅਤੇ ਹਾਲੇ ਝਾੜੂ ਪੋਚਾ ਕਰਨਾ, ਅਤੇ ਹਾਲੇ ਚੁੱਲ੍ਹੇ ਨੂੰ ਮਿੱਟੀ ਲਾਉਣੀ ਆ, ਅਤੇ ਕੱਲ੍ਹ ਦਿਵਾਲੀ ਆ, ਹਾਲੇ ਵੀਡੀਓ ਐਡੀਟਿੰਗ ਕਰਨੀ ਆ, ਤੁਹਾਡੇ ਤੱਕ ਵਲੌਗ ਪਤਾ ਨਹੀਂ ਕਦੋਂ ਆਊਗਾ। ਹਾਏ ਹਾਏ, ਤੁਸੀਂ ਲਿਆਉਣ ਵਾਲੇ ਸਮਾਨ ਬੜੋ, ਮੇਰੀ ਤਾਂ ਦਿਵਾਲੀ ਰੋਜ਼ ਹੀ ਹੁੰਦੀ ਆ, ਠੀਕ ਆ, ਤੁਸੀਂ ਸਮਾਨ ਲਿਆ ਕੇ ਦੇਵੋ, ਅਸੀਂ ਦਿਵਾਲੀ ਤੁਹਾਨੂੰ ਮਨਾ ਕੇ ਦਿਖਾਵਾਂਗੇ। ਯਾਰ ਚਾਹ ਪੀਣੀ ਹੈ।
तो चलो जी आप अज के ब्लॉग का एंड इतें करते हैं। उम्मीद है तुम्हें वधिया लगे हो, वधिया लगे तो प्लीज़ लाइक एंड शेयर जरूर कर दियो। मिलते हैं किसी नैक्सट ब्लॉग के नाल, तद तक लई बाय बाय, टेक केयर।